ਪਹਿਲਾਂ ਖੋਈਆਂ ਜਾਂਦੀਆਂ ਨੇ ਸੁਰੱਖਿਆ ਕਰਮੀਆਂ ਦੀਆਂ ਬੰਦੂਕਾਂ, ਫਿਰ ਦਿੱਤਾ ਜਾਂਦਾ ਏ ਵੱਡੀ ਵਾਰਦਾਤ ਨੂੰ ਅੰਜਾਮ ਤੇ ਲੁੱਟ ਲਿੱਤੀਆਂ ਜਾਂਦੀਆਂ ਨੇ 400 ਬੋਰੀਆਂ ਕਣਕ ਦੀਆਂ। ਤੁਹਾਨੂੰ ਦੱਸ ਦਈਏ ਕਿ ਪਿੰਡ ਬੱਲ ਕਲਾਂ ਵਿਖੇ 10 ਤੋਂ 15 ਲੁਟੇਰਿਆਂ ਨੇ ਸਰਕਾਰੀ ਗੋਦਾਮ ਵਿੱਚੋਂ 400 ਤੋਂ 500 ਬੋਰੀਆਂ ਕਣਕ ਦੀਆਂ ਲੁੱਟ ਨੂੰ ਅੰਜਾਮ ਦਿੱਤਾ ਏ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਗੋਦਾਮ ਦੇ ਵਿੱਚ ਸੁਰੱਖਿਆ ਵਾਸਤੇ 3 ਸੁਰੱਖਿਆ ਕਰਮੀ ਤੈਨਾਤ ਕੀਤੇ ਗਏ ਸਨ, ਜਿਨ੍ਹਾਂ ਨੂੰ ਬੰਧਕ ਬਣਾ ਕੇ ਪਹਿਲਾਂ ਉਹਨਾਂ ਦੀਆਂ ਬੰਦੂਕਾਂ ਗੋਈਆਂ ਗਈਆਂ, ਫਿਰ ਕੰਧ ਟੱਪ ਕੇ ਅੰਦਰੋਂ ਗੇਟ ਦਾ ਤਾਲਾ ਤੋੜਿਆ ਗਿਆ ਅਤੇ ਟਰੱਕ ਨੂੰ ਅੰਦਰ ਦਾਖਲ ਕਰਾਇਆ ਗਿਆ, ਜਿਸ ਤੋਂ ਬਾਅਦ ਲੁੱਟ ਨੂੰ ਅੰਜਾਮ ਦਿੱਤਾ ਗਿਆ। ਇਹੀ ਨਹੀਂ, ਸੁਰੱਖਿਆ ਕਰਮੀਆਂ ਦੀਆਂ ਬੰਦੂਕਾਂ ਵੀ ਲੁਟੇਰੇ ਨਾਲ ਹੀ ਲੈ ਗਏ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪਰਚਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਘਟਨਾ ਰਾਤ ਦੀ ਹੋਈ ਹੈ ਜੀ, ਕੋਈ ਅਨਨੋਨ ਬੰਦੇ 10-15 ਆਏ ਅਤੇ ਇਹ ਜਿਹੜਾ ਗੋਦਾਮ ਆ ਬਲ ਕਲਾਂ ਦੇ ਨਾਕਲਾਂ ਦੀ ਹੱਦ 'ਤੇ ਆ, ਜਿਹੜਾ ਪੰਜਾਬ ਐਗਰੋ ਦਾ ਹੈਗਾ ਗੋਦਾਮ, ਇੱਥੇ ਕਣਕ ਸਟੋਰ ਕੀਤੀ ਸੀ। ਉਹਨਾਂ ਨੇ ਅਨਨੋਨ ਬੰਦਿਆਂ ਨੇ ਆ ਕੇ, ਜਿਹੜੇ ਇੱਥੇ ਪ੍ਰਾਈਵੇਟ ਸਿਕਿਉਰਿਟੀ ਰੱਖੀ ਆ, ਇਹਨਾਂ ਦੇ ਆ ਕੇ ਇਹਨਾਂ ਨਾਲ ਜਦੋਂ ਅੰਦਰ ਆਏ ਆ, ਇਹਨਾਂ ਨੂੰ ਉਹਨਾਂ ਨੇ ਘੇਰ ਲਿਆ, ਮਾਰਿਆ ਕੁੱਟਿਆ, ਇੱਕ ਸਾਈਡ 'ਤੇ ਜਿਹੜਾ ਬੰਦ ਕਰ ਦਿੱਤਾ ਅਤੇ ਆਪਣਾ ਇਹਦਾ ਗੇਟ ਦਾ ਜਿਹੜਾ ਤਾਲਾ ਤੋੜ ਕੇ ਅਤੇ ਅੰਦਰ ਵੜ ਕੇ ਅਤੇ ਟਰੱਕ 'ਤੇ ਕਰੀਬ 400 ਦਾ ਜਿਹੜਾ ਤੋੜੇ ਕਣਕ ਦੇ ਚੋਰੀ ਕਰਕੇ ਲੈ ਗਏ। ਕਿੰਨੇ ਕੁ ਬੰਦੇ ਸੀ? ਕਰੀਬ 10-15 ਜੀ। ਸਰ ਉਹਨਾਂ ਕੋਲ ਹਥਿਆਰ ਵੀ ਸੀ? ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਦਾਤਰ ਸੋਟੇ ਸੀ। ਰਾਈਫਲ ਵੀ ਲੈ ਗਏ? ਇਹਨਾਂ ਦੀ ਜਿਹੜੀ ਗਨਮੈਨ ਦੀ ਰਾਈਫਲ ਸੀ ਉਹ ਰਾਈਫਲ ਵੀ ਲੈ ਗਏ। ਤਿੰਨ ਸੀ ਸਿਕਿਉਰਿਟੀ ਗਾਰਡ। ਮਾਮਲਾ ਐਫ ਆਈ ਆਰ ਦਰਜ ਕਰ ਦਿੱਤੀ ਆ ਅਤੇ ਬਾਕੀ ਸਾਡੀ ਜਿਹੜੀ ਸਾਰੀ ਆ, ਸਾਡੇ ਸੀਨੀਅਰ ਅਫਸਰ ਵੀ ਮੌਕੇ 'ਤੇ ਪਹੁੰਚੇ ਸਾਰੇ, ਉਹਦੇ ਅੱਗੇ ਡੀ ਐੱਸ ਪੀ ਸਾਹਿਬ ਅਟਾਰੀ ਸੋਤਾ ਸਾਹਿਬ, ਡੀ ਐੱਸ ਪੀ ਸਰਦਾਰ ਰਵਿੰਦਰ ਸਿੰਘ, ਐੱਸ ਐੱਚ ਓ ਸਰਦਾਰ ਕਸ਼ਮੀਰ ਸਿੰਘ ਕੰਬੋ, ਇਹ ਸਾਰੇ ਵੱਖ ਵੱਖ ਟੀਮਾਂ ਬਣਾ ਕੇ ਜਿੱਧਰ ਜਿੱਧਰ ਨੂੰ ਸਾਨੂੰ ਕੋਈ ਇਹਦਾ ਸੁਰਾਖ ਮਿਲ ਰਿਹਾ, ਟੀਮਾਂ ਬਾਹਰ ਨੇ, ਅਸੀਂ ਇੱਥੇ ਮੌਕੇ 'ਤੇ ਹਾਂ, ਸਾਡਾ ਜਿਹੜਾ ਇੱਕ ਤਾਲਮੇਲ ਹੋ ਰਿਹਾ, ਕੁਛ ਵੀ ਜਿਹੜਾ ਕੁਛ ਸਾਹਮਣੇ ਆ ਜਲਦੀ ਤੋਂ ਜਲਦੀ ਸਾਡਾ ਹੈਗਾ ਵੀ ਅਸੀਂ ਇਹ ਬੰਦਿਆਂ ਨੂੰ ਫੜ ਕੇ ਜਿਹੜਾ ਨਾ ਸਰਕਾਰ ਨੂੰ ਇੰਨਾ ਲੌਸ ਲਾਇਆ, ਚੂਨਾ ਲਾਇਆ, ਉਹ ਅਸੀਂ ਸਾਰਾ ਰਿਕਵਰ ਕਰਾਂਗੇ। ਬਸ ਜੀ ਅੱਜ ਸਟਾਰਟ ਆ, ਜਲਦੀ ਤੋਂ ਜਲਦੀ ਜਾਂਚ ਕਰ ਰਹੇ। ਨਰਿੰਦਰ ਸਿੰਘ ਹੈ ਜੀ, ਮੈਂ ਇਸ ਗੋਦਾਮ ਵਿੱਚ ਪਲੰਥ ਇੰਚਾਰਜ ਹਾਂ ਪੰਜਾਬ ਸਰਕਾਰ ਵੱਲੋਂ, ਔਰ ਰਾਤ 3 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਇੱਕ ਫੋਨ 'ਤੇ ਕਿ ਅੱਜ ਰਾਤ ਆਪਣੇ ਗੋਦਾਮ ਵਿੱਚ ਚੋਰੀ ਹੋ ਗਈ ਹੈ। ਮੈਂ ਤੁਰੰਤ ਆਪਣੇ ਘਰੋਂ ਗੱਡੀ ਲਈ, ਆਪਣੇ ਬੇਟੇ ਨੂੰ ਨਾਲ ਲਿਆ ਔਰ ਮੈਂ ਗੋਦਾਮ 'ਚ ਪਹੁੰਚਿਆ। ਆਣ ਕੇ ਮੈਂ ਸਾਰੇ ਹਾਲਾਤ ਦੇਖੇ ਕਿ ਕਿੱਥੇ ਚੋਰੀ ਹੋਈ ਹੈ, ਕਿਵੇਂ ਹੋਈ ਹੈ। ਮੈਂ ਸੱਚਮੁੱਚ ਹੀ ਵੇਖ ਕੇ ਹੈਰਾਨ ਰਹਿ ਗਿਆ ਕਿ ਮੇਰੇ ਸਿਕਿਉਰਿਟੀ ਗਾਰਡਜ਼ ਨੂੰ ਸੱਟਾਂ ਲਾਈਆਂ ਗਈਆਂ, ਦਾਤਰ ਮਾਰੇ ਗਏ ਔਰ ਉਹਨਾਂ ਦਾ ਹਥਿਆਰ ਜਿਹੜਾ ਸੀ ਲੁਟੇਰਿਆਂ ਨੇ ਉਹਨਾਂ ਨੂੰ ਮਤਲਬ ਆਪਣੇ ਗ੍ਰਿਫਤ ਵਿੱਚ ਲੈਣ ਤੋਂ ਬਾਅਦ ਉਹਨਾਂ ਦੀਆਂ ਲੱਤਾਂ ਬਾਹਾਂ ਬੰਨ੍ਹ ਕੇ ਹਥਿਆਰ ਉਹਨਾਂ ਕੋਲ ਖੋਲ੍ਹਿਆ। ਵੈਪਨ ਜੋ ਸੀ ਉਹਨਾਂ ਕੋਲ ਗਨ ਸੀ, ਇੱਕ ਜੀ ਡਬਲ ਬੈਲ ਗਨ ਸੀ ਜਿਹੜੀ ਉਹਨਾਂ ਨੇ ਖੋਲ੍ਹੀ। ਖੋਣ ਤੋਂ ਬਾਅਦ ਉਹਨਾਂ ਨੂੰ ਬੰਦੀ ਬਣਾ ਕੇ ਇਸ ਕਮਰੇ 'ਚ ਬੰਦ ਕਰ ਲਿਆ। ਇਸ ਕਮਰੇ 'ਚ ਬੰਦ ਕਰਨ ਤੋਂ ਬਾਅਦ ਉਹਨਾਂ ਨੇ ਇੱਥੋਂ ਟਰੱਕ ਲੋਡ ਕੀਤਾ ਔਰ ਉਹ ਚੁੱਪ ਚਪੀਤੇ ਚਲੇ ਗਏ ਜੀ। ਮੈਂ ਸਿਕਿਉਰਿਟੀ ਗਾਰਡਜ਼ ਨੇ ਆਪਣੇ ਮੂੰਹ ਦੇ ਨਾਲ ਦੂਸਰੇ ਬੰਦੇ ਦੀਆਂ, ਇੱਕ ਬੰਦੇ ਨੇ ਦੂਸਰੇ ਬੰਦੇ ਦੀਆਂ ਬਾਹਾਂ ਖੋਲ੍ਹੀਆਂ ਜੀ। ਬਾਹਾਂ ਖੋਲ੍ਹਣ ਤੋਂ ਬਾਅਦ ਉਹ ਨਾਲ ਦੇ ਪਿੰਡ ਵਿੱਚ ਗਏ ਔਰ ਇੱਕ ਘਰ ਤੋਂ ਜਾ ਕੇ ਉਹਨਾਂ ਨੇ ਇਹ ਸਾਰਾ ਫੋਨ ਮੈਨੂੰ ਕੀਤਾ ਸੀ, ਜਿਸ ਫੋਨ ਦੀ ਬਦੌਲਤ ਮੈਨੂੰ ਪਤਾ ਲੱਗਾ। ਮੈਂ ਤੁਰੰਤ ਹੀ ਉਸ ਫੋਨ ਨੂੰ ਨਜ਼ਰ ਰੱਖਦਿਆਂ ਔਰ ਇਸ ਹਾਲਾਤ ਨੂੰ ਵੇਖਦਿਆਂ ਹੋਇਆਂ ਆਪਣੇ ਡੀ ਐੱਮ ਸਾਹਿਬ ਨੂੰ ਇਨਫੋਰਮ ਕੀਤਾ, ਆਪਣੇ ਬਾਕੀ ਅਦਰ ਸਟਾਫ ਨੂੰ ਇਨਫੋਰਮ ਕੀਤਾ। ਉਹਨੂੰ ਇਨਫੋਰਮ ਕਰਨ ਤੋਂ ਬਾਅਦ ਮੈਂ ਪੁਲਿਸ ਸਟੇਸ਼ਨ ਮਜੀਠਾ ਪਹੁੰਚਿਆ। ਪੁਲਿਸ ਸਟੇਸ਼ਨ ਮਜੀਠਾ ਪਹੁੰਚ ਕੇ ਮੈਂ ਆਪਣੀ ਰਿਪੋਰਟ ਦਰਜ ਕਰਾਈ ਔਰ ਪੁਲਿਸ ਪ੍ਰਸ਼ਾਸਨ ਨੇ ਮੇਰੀ ਰੱਜ ਕੇ ਮਦਦ ਕੀਤੀ ਜੀ। ਨਹੀਂ ਤਾਂ ਸਰਕਾਰ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਪ੍ਰਤੀ ਜੋ ਹਾਲਾਤ ਹੈ ਜੀ, ਸਰਕਾਰ ਜਰਾ ਜਿੰਨਾ ਵੀ ਇਨੀਸ਼ੀਏਟ ਨਹੀਂ ਲੈ ਰਹੀ, ਕੋਈ ਦਰਦ ਨਹੀਂ ਹੈ ਸਰਕਾਰ ਨੂੰ ਇਹਨਾਂ ਗੱਲਾਂ ਦਾ ਕਿ ਕਿਸਾਨ ਦੀ ਇਹ ਜਿਹੜੀ 9 ਮਾਸ ਦੀ ਕਮਾਈ ਆ ਜੀ, ਦਿਨ ਰਾਤ ਦੀ ਹੱਡ ਭੰਨਵੀਂ ਕਮਾਈ ਆ, ਉਸ ਕਮਾਈ ਵਿੱਚ ਸਰਕਾਰ ਦਾ ਇੰਨਾ ਜ਼ਿਆਦਾ ਦੋਸ਼ ਹੈ ਜੀ ਕਿ ਇਹਨੂੰ ਸਾਂਭਣ ਵਾਸਤੇ 70 ਸਾਲਾਂ ਵਿੱਚ ਸਰਕਾਰ ਉਪਰਾਲਾ ਨਹੀਂ ਕਰ ਸਕੀ ਜੀ। ਔਰ ਇਹ ਅਨਾਜ ਜੋ ਗਰੀਬ ਗੁਰਬੇ ਜਾਂ ਆਮ ਲੋਕਾਂ ਨੂੰ ਇਸ ਸਰਕਾਰ ਦੇ ਇਹਨਾਂ ਕਰਿੰਦਿਆਂ ਨੂੰ ਪਾਲਦਾ ਹੈ, ਪੇਟ ਪਾਲਣ ਵਾਸਤੇ ਆ, ਇਸ ਦੀ ਰਾਖੀ ਵਾਸਤੇ ਸਰਕਾਰ ਵੱਲੋਂ ਕੋਈ ਵੀ ਸੰਭਵ ਯਤਨ ਨਹੀਂ ਕੀਤੇ ਜਾ ਰਹੇ। ਔਰ ਅਸੀਂ ਟ੍ਰੇਡ ਯੂਨੀਅਨ ਵੱਲੋਂ ਇਹ ਫਿਰ ਇੱਕ ਵਾਰੀ ਮੰਗ ਕਰਦੇ ਹਾਂ ਕਿ ਸਰਕਾਰ ਵੱਲੋਂ ਇਹ ਯਤਨ ਕੀਤਾ ਜਾਵੇ ਕਿ ਅਨਾਜ ਦੀ ਸੰਭਾਲ ਜਿਹੜੀ ਵਧੀਆ ਢੰਗ ਨਾਲ ਕੀਤੀ ਜਾਵੇ ਔਰ ਇਸ ਅਨਾਜ ਨੂੰ ਜੋ ਲੋਕਾਂ ਵਾਸਤੇ ਹੈ, ਜੋ ਗਰੀਬਾਂ ਵਾਸਤੇ ਆ, ਮਜ਼ਦੂਰਾਂ ਵਾਸਤੇ ਆ,
ਔਰ ਇਹਨਾਂ ਲੋਕਾਂ ਵਾਸਤੇ ਵੀ ਆ ਜਿਹੜੇ ਲੋਕ ਸਾਡੇ ਸਾਡੀ ਰਾਖੀ ਵਾਸਤੇ ਐਮ ਪੀ ਨੇ ਐਮ ਐਲ ਏ ਨੇ ਜੋ ਇਸੇ ਰੋਟੀ ਨੂੰ ਖਾ ਕੇ ਹੀ ਸਾਡੀ ਸੇਵਾ ਕਰ ਰਹੇ ਨੇ ਉਹ ਇਸ ਪਾਸੇ ਵੀ ਧਿਆਨ ਦੇਣ ਕਿ ਅਨਾਜ ਪ੍ਰਤੀ ਸੁਚੇਤ ਹੋ ਕੇ ਇਹਦੇ ਵਾਸਤੇ ਪ੍ਰੋਪਰ ਪ੍ਰੋਪਰ ਗੋਦਾਮ ਬਣਾ ਕੇ ਇਹਨੂੰ ਸੰਭਾਲਿਆ ਜਾਵੇ ਇਸ ਅਨਾਜ ਨੂੰ ਨਸ਼ਟ ਨਾ ਹੋਣ ਦਿੱਤਾ ਜਾਵੇ। ਕੈਮਰਾਮੈਨ ਸੁਨਸੋੜ ਦੇ ਨਾਲ ਵਿਸ਼ਾਲ ਸ਼ਰਮਾ ਲਾਈਵ ਅੰਮ੍ਰਿਤਸਰ।